ਇਹ ਕਹਿੰਦੇ ਨੇ ਕਿ ਜਿਹੜਾ ਬੰਦਾ ਇੱਕ ਚਿੜੀ ਉਡਾਏਗਾ ਤੇ ਉਹਦਾ ਵਿਆਹ ਹੋਏਗਾ, ਤੇ ਮੇਰਾ ਨਾਲ ਇਸ ਚੱਕਰ ਦੇ ਲੋਕ ਜਿਹੜੇ ਨਾ ਜਿੰਨੇ ਵੀ ਕੁਵਾਰੇ ਨੇ ਚਿੜੀਆਂ ਉਡਾਈ ਜਾ ਰਹੇ ਨੇ। ਅੱਛਾ ਇੱਕ ਵਾਰ ਮੈਂ ਦੱਸ ਦਿਆਂ, ਜਿੰਨੇ ਵੀ ਸਾਡੇ ਬੰਦੇ ਇਹ ਕਹਿੰਦੇ ਨੇ ਨਾ ਕਿ ਜੀ ਸਬਾਬ ਦੀ ਸੂਰਜ ਉਡਾਉਂਦੇ ਨੇ ਕਿ ਸਾਨੂੰ ਸਬਾਬ ਹੋਏਗਾ, ਬਿਲਕੁਲ ਸਵਾਬ ਨਹੀਂ ਹੋਏਗਾ। ਅਸੀਂ 50 ਰੁਪਏ 60 ਰੁਪਏ ਲੈ ਕੇ ਰਾਤ ਨੂੰ। अस्सलाम वालेकुम। इस वक्त असी मौजूद हाँ GT रोड गुजरांवाला दे, जिहदे च भाई साहब ने जो कि लालियां वेच रहे हैं, तो तुसीं लोगों को पैसे लैके लालियां आज़ाद कराते हैं कि जिहड़ा जो कि शायद नाजायज़ काम है तो इलीगल काम है। तुसीं की किन्ने पैसे लैके आज़ाद कराते हो, तुसीं कितों लैके आंदे हो, आप फड़दे हो, की करदे हो? ਅਸੀਂ ਮੁੱਲ ਲੈ ਕੇ ਆਉਂਦੇ ਭਾਈ ਜੀ। तुसीं मुल लैके आंदे हो? ਹਾਂਜੀ। कितों मुल लैके आंदे हो? ਅਸੀਂ ਲਾਹੌਰ ਲਈ ਤੋਂ ਲੱਦੇ ਲਈ ਵਿਰਾਸਤ ਤੋਂ। किन्ने पैसे लैके तुसीं एक लाली आज़ाद करदे हो? ਅਸੀਂ 50 ਰੁਪਏ 60 ਰੁਪਏ ਲੈ ਕੇ ਰਾਤ ਨੂੰ। 50-60 रुपए लैके तुसीं आज़ाद करदे हो, तो इहदा मकसद की हुंदा? क्यों कोई बंदा तुहाडे कोल लैके आज़ाद करे? ਇਹ ਜਾਨ ਦਾ ਸਦਕਾ ਹੁੰਦਾ ਭਾਈ ਜਾਨ, ਇਸ ਦਾ ਛੱਡਣ ਲਈ ਅਸੀਂ ਮੁੱਲ ਲੈਂਦੇ ਹਾਂ, ਛੱਡ ਦਿੰਦੇ ਹਾਂ ਲੈ ਕੇ, ਅੱਗੋਂ ਖਰੀਦਨੇ ਆ, ਖਰੀਦ ਕੇ ਫਿਰ ਪੈਸੇ ਦਿੰਦੇ ਆ ਬਾਅਦ ਚੋਂ ਵੇਚ ਕੇ। ਮੈਨੂੰ ਸੁਣਨ ਚ ਆਇਆ ਕਿ ਇਹ ਇੰਨੇ ਲਾਗਰ ਹੋ ਗਏ ਹੁੰਦੇ ਨੇ ਕਿ ਜਿਹੜਾ ਬੰਦਾ ਨੂੰ ਆਜ਼ਾਦ ਕਰਾਉਂਦਾ ਹੈ, ਤੇ ਆਜ਼ਾਦ ਕਰਾ ਕੇ ਜਦੋਂ ਸਾਈਡ ਤੇ ਹੁੰਦਾ ਥੋੜੀ ਦੇਰ ਬਾਅਦ ਤੁਸੀਂ ਆਪ ਦੁਬਾਰਾ ਨੂੰ ਫੜ ਲੈਂਦੇ ਹੋ। ਅੱਜ ਗਲਤ ਗੱਲ ਹੈ ਇਹ, ਮਾਲਕ ਮਾਫ ਕਰੇ ਪੰਜ ਤਨ ਪਾਕ। ਅਸੀਂ ਤਾਂ ਜਦੋਂ ਕਹਿੰਦੇ ਵੀ ਮਾਲਕ ਇੱਥੇ ਬਹਿ ਜਾਣ, ਛੱਡ ਕੇ ਅਸੀਂ ਘਰਾਂ ਚਲੇ ਜਾਂਦੇ ਆ। ਸਾਨੂੰ ਸਿਰਫ ਰੋਜ਼ੀ ਦਾ ਹੁੰਦਾ, ਅਸੀਂ ਰੋਜ਼ੀ ਕਮਾਉਂਦੇ ਆ, ਸਾਨੂੰ 1000 ਲੱਭ ਜੇ 1200 ਲੱਭ ਜੇ, ਅਸੀਂ ਮਜ਼ਦੂਰੀ ਕਰਨੀ ਹੁੰਦੀ। ਨਹੀਂ ਤੇ ਇਹ ਤੁਹਾਨੂੰ ਪਤਾ ਵੇ ਕਿ ਇਹ ਕੰਮ ਨਾਜਾਇਜ਼ ਹੈ, ਇਹ ਕੰਮ ਕੀ ਕਹਿੰਦੇ ਨੇ ਕਾਨੂੰਨ ਦੇ ਖਿਲਾਫ ਹੈ, ਤੁਹਾਨੂੰ ਤੇ ਸਜ਼ਾ ਹੋ ਸਕਦੀ ਹੈ। ਜੀ ਇਹ ਤਾਂ ਪਤਾ ਭਾਈ ਜਾਨ, ਤੁਹਾਨੂੰ ਪਤਾ ਵੇ ਨਾ ਹਾਂਜੀ ਕਿ ਇਹ ਨਾਜਾਇਜ਼ ਕੰਮ ਹੈ। ਅਸੀਂ ਠੀਕ ਹੈ ਬਣਨੇ ਆ ਜਨਾਬ। ਵਾਈਲਡ ਲਾਈਫ ਵਾਲੇ ਤੁਹਾਨੂੰ ਫੜ ਕੇ ਜੁਰਮਾਨਾ ਵੀ ਕਰਦੇ ਹੋਣਗੇ? ਜੀ ਬਿਲਕੁਲ ਕਰ। ਕਿੰਨੀ ਦਫਾ ਜੁਰਮਾਨਾ ਹੋਇਆ ਤੁਹਾਨੂੰ? ਤਕਰੀਬਨ 4-5 ਹੋਇਆ ਜੀ। ਠੀਕ ਹੋ ਗਿਆ। ਇਹਨਾਂ ਨੂੰ ਕੁਝ ਦਿਨ ਪਹਿਲਾਂ ਆਫਰ ਕਰਵਾਈਏ ਕਿ ਤੁਸੀਂ ਇਹ ਕੰਮ ਛੱਡ ਦਿਓ, ਅਸੀਂ ਤੁਹਾਨੂੰ ਕੋਈ ਰੇੜੀ ਠੇਲਾ ਫਰੂਟ ਦੀ ਰੇੜੀ ਇਹ ਲਵਾ ਦਿੰਦੇ ਆ, 15-20 ਹਜ਼ਾਰ ਤੱਕ ਕੰਮ ਅਸੀਂ ਤੁਹਾਨੂੰ ਕਰਵਾ ਦਿੰਦੇ ਆ। ਅਸੀਂ ਆਪਣੀ ਗੱਲ ਤੇ ਪੱਕੇ ਆ। ਇੱਥੇ ਐਕਚੁਅਲ ਕੋਈ 7 ਕੁ ਬੰਦੇ ਨੇ ਜਿਹੜੇ ਗੁਜਰਾਤ ਦੀ ਮੁxtਲਿਫ ਲੋਕੇਸ਼ਨ ਤੇ ਕੰਮ ਕਰ ਰਹੇ ਨੇ। ਮੇਰੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ, ਸਾਰਿਆਂ ਨੂੰ ਆਫਰ ਹੈ ਕਿ ਤੁਸੀਂ ਆਓ, ਯਾਰ ਮਦਦਗਾਰ ਹੈਦਰੀ ਰੋਡ ਦੇ ਦਫ਼ਤਰ, ਅਸੀਂ ਤੁਹਾਨੂੰ ਕੰਮ ਕਰਵਾ ਦਿੰਦੇ ਆ। ਇਹ ਜ਼ੁਲਮ ਛੱਡ ਦਿਓ। ਅੱਛਾ ਇੱਕ ਤੇ ਇਹ ਮੈਂ ਦੱਸਣਾ ਚਾਹਾਂਗਾ, ਔਰ ਇਹ ਜਿੱਥੇ ਵੀ ਵੇਖੋ ਉੱਥੇ ਇਹ ਵਾਈਲਡ ਲਾਈਫ ਵਾਲੇ ਛੁਡਾ ਦਿੰਦੇ ਨੇ ਇਹਨਾਂ ਨੂੰ, ਲੇਕਿਨ ਉਸ ਤੋਂ ਬਾਵਜੂਦ ਜਦੋਂ ਕਿ ਇਹਨਾਂ ਨੂੰ ਪਤਾ ਹੈ ਕਿ ਗੈਰ ਕਾਨੂੰਨੀ ਨੇ, ਫਿਰ ਵੀ ਇਹ ਕੰਮ ਕਰ ਰਹੇ ਨੇ, ਕਿਉਂਕਿ ਇਹਦੇ 'ਚ ਇਨਕਮ ਬੜੀ ਜ਼ਿਆਦਾ ਹੈ। ਯਾਨੀ ਇਹਦੇ 'ਚ 3 ਗੁਣਾ ਇਨਕਮ ਹੈ। ਯਾਨੀ ਹੀਰੋਇਨ ਦਾ ਕੰਮ ਹੀ ਹੈ ਲਾ, ਇਹਨਾਂ ਨੂੰ ਉਹ ਕੰਮ ਸੂਟ ਨਹੀਂ ਕਰਦਾ ਜਿਸ 'ਚ ਕੋਈ 1000-1500 ਲੱਭ ਜਾਵੇ, ਉਹ ਇਹਨਾਂ ਨੂੰ ਘੱਟ ਇਨਕਮ ਹੈ ਇਹ ਇਹਨਾਂ ਨੂੰ। ਲੇਕਿਨ ਮੈਂ ਇਹਨਾਂ ਨੂੰ ਆਫਰ ਕਰਾਉਣਾ ਕਿ ਜੀ ਆਓ ਤੁਸੀਂ ਇਹਨਾਂ ਨੂੰ ਤੁਹਾਨੂੰ ਕਿਤੇ ਨਾ ਇਹਨਾਂ ਦੀ ਕੰਮ ਕਰਕੇ ਦਿੰਦੇ ਆ, 10-15-20 ਹਜ਼ਾਰ ਤੱਕ ਰੇੜੀ ਲਵਾ ਕੇ ਦਿੰਦੇ ਆ। ਇਹ ਜ਼ੁਲਮ ਛੱਡ ਦਿਓ। ਅੱਛਾ ਇਹ ਜਿਹੜੇ ਫੜਦੇ ਨੇ ਨਾ ਚਿੜੀਆਂ ਤੋਤੇ, ਇਹ ਇੱਕ ਤਾਂ ਜਦੋਂ ਫੜਦੇ ਨੇ ਤੇ ਉਦੋਂ ਇਹਦੀ ਜਿਹੜੀ ਨੈਸਟਿੰਗ ਹੋਈ ਹੁੰਦੀ ਨੇ, ਜਿਸ 'ਚ ਆਂਡੇ ਬੱਚੇ ਉਹ ਮਰ ਜਾਂਦੇ ਨੇ, ਉਹ ਪੱਕੇ ਮਰ ਜਾਂਦੇ ਨੇ। ਔਰ ਇਹ ਵੀ ਇੰਨੇ ਕੁ ਲਾਗਰ ਹੋ ਗਏ ਹੁੰਦੇ ਨੇ ਕਿ ਇਹ ਵੀ ਤਕਰੀਬਨ ਤੁਸੀਂ 80% ਸਮਝੋ ਇਹ ਜ਼ਾਇਆ ਹੋ ਜਾਂਦੇ ਨੇ ਪਰਿੰਦੇ। ਔਰ ਇਹ ਜ਼ੁਲਮ ਹੈ। ਅਸੀਂ ਵੇਖੋ ਨਾ ਇੰਨੀ ਗਰਮੀ 'ਚ ਲੈ ਕੇ ਫਿਰਦੇ ਬੇਨਦਾਰੀ ਕਰਨ ਲਾਗਰ ਹੋਣਾ। ਤੇ ਮੈਨੂੰ ਇਹ ਦੱਸੋ ਕਿ ਗੁਜਰਾਂਵਾਲਾ ਦੇ ਲੋਕ ਜਿਹੜੇ ਨੇ ਚਿੜੇ ਤੇ ਬਟੇਰਿਆਂ ਤੋਂ ਮਸ਼ਹੂਰ ਨੇ, ਤੁਸੀਂ ਕਿਹਾ ਸੀ ਚਿੜੇ ਬਟੇਰੇ ਨਹੀਂ ਹੁੰਦੇ, ਤੇ ਕਿਆ ਸਾਡੇ ਲੋਕ ਇਹ ਲਾਲੀਆਂ ਹੀ ਖਾ ਰਹੇ ਨੇ ਫਿਰ? ਜੀ ਲਾਲੀਆਂ ਦੇ ਬੱਚੇ ਬਟੇਰੇ ਦੇ ਤੌਰ ਤੇ ਹੁੰਦੇ ਨੇ। ਔਰ 7 ਸਿਸਟਰ ਪਰਿੰਦਾ ਇੱਕ ਸਾਡੇ ਤੇ ਇੱਥੇ ਨੈਚੁਰਲ ਹੈਬਿਟੇਟ ਹੀ ਨਹੀਂ ਛੱਡਿਆ ਸੀ ਚਿੜਿਆਂ ਵਾਸਤੇ, ਇੱਥੇ ਤੇ ਚਿੜੇ ਹੈ ਹੀ ਨਹੀਂ। ਤੇ ਗੁਜਰਾਂਵਾਲੇ ਦੇ ਸਾਡੇ ਕੋਈ ਦੋਸਤ ਨੇ ਰੈਸਟੋਰੈਂਟ ਵਾਲੇ, ਉਹ ਜਿਹੜੇ ਨੇ ਉਹ ਜ਼ੁਲਮ ਕਮਾ ਰਹੇ ਨੇ, ਹਰਾਮ ਖਵਾ ਰਹੇ ਨੇ। ਮੈਂ ਤੇ ਉਹਨਾਂ ਨੂੰ ਰੈਸਟੋਰੈਂਟ ਨੂੰ ਕਹਾਂਗਾ ਕਿ ਯਾਰ ਬਾਜ਼ ਆ ਜਾਓ, ਇਹ ਕੰਮ ਗਲਤ ਹੈ, ਇਹ ਬਦਨਾਮੀ ਦਾ ਬਾਇਸ ਹੈ ਸਾਡੇ ਗੁਜਰਾਂਵਾਲੇ ਵਾਸਤੇ। ਇਹ ਜਿਹੜੇ ਇੱਥੇ ਫਿਰਦੇ ਪਏ ਨੇ ਲਾਲੀਆਂ ਲੈ ਕੇ, ਤੇ ਕੱਲ ਨੂੰ ਤੁਹਾਡੇ ਨਾਲ ਅਟੈਚ ਹੋਣਗੇ ਜੀ 16 ਅਗਸਤ ਤੱਕ ਅਸੀਂ ਇਹਨਾਂ ਨੂੰ, ਇਹ ਹੁਣ ਤੁਹਾਡੇ ਸਾਹਮਣੇ ਮੈਂ ਕਹਿ ਰਿਹਾ, 16 ਅਗਸਤ ਤੱਕ ਜਿੰਨੇ ਬੰਦੇ ਨੇ ਨਾ ਉਹ ਸਾਰੇ ਯਾਰ ਮਦਦਗਾਰ ਦਫ਼ਤਰ ਆਓ ਔਰ ਸਾਡੇ ਕੋਲ ਤੁਸੀਂ ਛੋਟਾ ਛੋਟਾ ਕੰਮ ਲਵੋ, ਅਸੀਂ ਤੁਹਾਨੂੰ ਕੰਮ ਦਿੰਦੇ ਆ। 16 ਅਗਸਤ ਤੋਂ ਬਾਅਦ ਅਗਰ ਵੇਚਿਆ ਫਿਰ ਅਸੀਂ ਪੂਰਾ ਗੁਜਰਾਂਵਾਲਾ ਮਿਲ ਕੇ, ਇੱਕ ਬੜਾ ਮਜ਼ੇਦਾਰ ਕੰਮ ਹੈ ਉਹ ਇਨਸ਼ਾਅੱਲਾ ਪੂਰਾ ਗੁਜਰਾਂਵਾਲਾ ਮਿਲ ਕੇ ਅਸੀਂ ਇਹਨਾਂ ਨੂੰ ਰੋਕਾਂਗੇ। ਪਰ ਕਹਿਣ ਦਾ ਮਤਲਬ ਹੈ ਕਿ ਵਾਈਲਡ ਲਾਈਫ ਦਾ ਕੋਈ ਨੰਬਰ ਹੋਏਗਾ ਜਿਹੜਾ ਅਸੀਂ ਆਪਣੀ ਸਕਰੀਨ ਤੇ ਚਲਾ ਦਾਂਗੇ, ਤੇ ਉਹ ਫਿਰ ਇਹਨਾਂ ਨੂੰ ਫੜ ਕੇ ਤੇ ਫਿਰ ਉਹਨਾਂ ਦੇ ਹਵਾਲੇ ਕਰਨਗੇ, ਤੇ ਉਹਨਾਂ ਨੂੰ ਜੁਰਮਾਨਾ ਵੀ ਕਰਨਾ। ਜੀ ਵਾਈਲਡ ਲਾਈਫ ਕਰੇ, ਕਾਨੂੰਨ ਹੱਥ ਨਹੀਂ ਲੈਣਾ, ਵਾਈਲਡ ਲਾਈਫ ਵਾਲੇ ਕਰਨਗੇ, ਲੇਕਿਨ ਇੱਕ ਬੜਾ ਮਜ਼ੇਦਾਰ ਕੰਮ ਕਰਨਗੇ ਗੁਜਰਾਂਵਾਲੇ ਦੇ ਬੱਚੇ। ਇਹ ਫਿਰ ਇੱਥੇ ਕੋਈ ਨਹੀਂ ਵੇਚ ਸਕਦਾ। ਇਨਸ਼ਾਅੱਲਾ ਅਸੀਂ 16 ਤੋਂ ਬਾਅਦ ਇਹਨੂੰ ਹਰ ਹਾਲਤ 'ਚ ਬੰਦ ਕਰਵਾਵਾਂਗੇ ਇਸ ਜ਼ੁਲਮ ਨੂੰ। ਉਹ ਤੁਸੀਂ ਇਹਨਾਂ ਨੂੰ ਇਨਕਰੇਜ ਕਰਦੇ ਪਏ ਹੋ ਕਿ ਹੋਰ ਫੜ ਕੇ ਲਿਆਓ ਆਜ਼ਾਦ ਪਰਿੰਦੇ, ਅਸੀਂ ਹੋਰ ਫੜ ਕੇ ਲਿਆਵਾਂਗੇ, ਫਿਰ ਅਸੀਂ ਆਜ਼ਾਦ ਕਰਵਾਵਾਂਗੇ। ਅੱਜ 10 ਫੜੀਆਂ ਨੇ ਤੇ ਕੱਲ 50 ਫੜ ਲੈਂਦੇ ਨੇ। ਉਹ ਤੁਸੀਂ ਇਸ ਜ਼ੁਲਮ ਦੇ ਵਿੱਚ ਸ਼ਰੀਕ ਹੋ ਜਿਹੜੇ ਇਹਨਾਂ ਨੂੰ ਆਜ਼ਾਦ ਕਰਵਾਉਂਦੇ ਨੇ ਪੈਸੇ ਦੇ ਕੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।